ਟਾਈ ਸਮਝੋ ਜੜਤੇ ਕੋਕੇ ਤੇ ਬਈ ਓ ਵਾਹ ਓਏ ਮੰਨਿਆ ਤਾਂ ਹੀ ਤਾਂ ਮਾਣ ਹੈ ਤੇਰੇ ਤੇ ਆਪਾਂ ਨੂੰ ਕੋਈ ਨਹੀਂ ਬਈ ਜਦ ਸਿਰ ਤੇ ਹੱਥ ਹੈ ਤੇਰਾ ਤਾਂ ਸਮਝ ਬਾਬੇ ਦੀਆਂ ਮਿਹਰਾਂ ਹੁਣ ਦੇਖਦੇ ਆ ਇਹਨੂੰ ਵੱਡੇ ਮਜਨੂੰ ਨੂੰ ਆਪਾਂ ਕੋਈ ਨਹੀਂ ਕੋਈ ਨਹੀਂ ਚਲੋ ਮੁੰਡਿਆ ਫਿਰ ਚਲੋ ਚੱਲੀਏ ਦੇਖੀਏ ਚੱਲ ਕੇ ਨਵੇਂ ਬੰਦੇ ਵੈਲਕਮ ਹੈਲੋ ਕੰਮ ਕੀ ਹੋਣਾ ਸੀ ਤੇਰਾ ਰਾਂਝਾ ਦੇਖ ਲਾ ਕਿਸੇ ਹੋਰ ਨਾਲ ਹੀ ਜੋੜੀ ਬਣਾਈ ਫਿਰਦਾ ਜਿਹਦੇ ਸਿਰ ਤੇ ਉੱਡੀ ਫਿਰਦੀ ਸੀ ਤੂੰ ਪਤਾ ਤੈਨੂੰ ਦੱਸਗਾ ਮੈਂ ਇਹਨੂੰ ਹਾਂ ਦੇਖ ਲਾ ਅੱਜ ਜਿਹਨੂੰ ਖਵਾਉਂਦੀ ਸੀ ਨਾ ਕੁੱਟ ਕੁੱਟ ਚੂਰੀਆਂ ਕਿਸੇ ਹੋਰ ਦੀਆਂ ਚੂਰੀਆਂ ਹੀ ਖਾਂਦਾ ਫਿਰਦਾ ਦੇਖ ਲਾ ਅੱਜ ਤੇਰੀਆਂ ਅੱਖਾਂ ਦੇ ਸਾਹਮਣੇ ਉਹ ਦੇਖ ਲੈ ਕਿਉਂ ਉਹ ਖੜਾ ਤੇਰਾ ਵੱਡਾ ਆਸ਼ਕ ਸਾਡੇ ਬਾਰੇ ਟਿਚਰਾਂ ਕਰਦੀ ਹੁੰਦੀ ਸੀ ਹੁਣ ਸਾਰਾ ਕਾਲਜ ਤੇਰੇ ਤੇ ਟਿਚਰਾਂ ਕਰੂਗਾ ਨਾਲੇ ਬਈ ਦੇਖੋ ਕਿੱਦਾਂ ਮਾਸੂਮ ਚਿਹਰਾ ਮਿਉਂ ਮਿਉਂ ਕਰਦਾ ਪਿਆ ਹੈਲੋ ਸਿਮਰਨ ਕੀ ਹਾਲ ਹੈ ਮੇਰੇ ਨਾਲ ਧੋਖਾ ਮੇਰੇ ਨਾਲ ਪਿਆਰ ਦਾ ਨਾਟਕ ਕਰਦਾ ਤੇ ਹੋਰਾਂ ਨੂੰ ਗੱਡੀਆਂ ਚ ਲੈ ਘੁੰਮਦਾ ਕੀ ਹੋਇਆ ਸਟੂਪਿਡ ਬਦਮੀਸ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ ਗੱਲ ਕੀ ਹੋਈ ਆ ਸਿਮਰਨ ਮੈਨੂੰ ਗੱਲ ਤਾਂ ਦੱਸ ਹੁਣ ਬਈ ਹਵਾ ਚੁੱਟਦਾ ਤੀਰ ਥੱਲੇ ਕਿੱਦਾਂ ਆਉਂਦਾ ਮੈਨੂੰ ਹੁਣ ਪਤਾ ਲੱਗਿਆ ਹਜੇ ਤਾਂ ਖੜੋ ਮੁੰਡਿਓ ਖੜੋ ਹਜੇ ਤਾਂ ਇੱਕੋ ਹੀ ਸਕੀਮ ਕਾਮਯਾਬ ਹੋਈ ਹੈ ਦੂਜੀ ਤਾਂ ਅਜੇ ਲਾਉਣੀ ਹੈ ਦੂਜੀ ਕਿਹੜੀ ਬਈ ਓਏ ਉਹੀ ਲਾਉਣਾ ਮੈਂ ਇੰਸਪੈਕਟਰ ਨੂੰ ਫੋਨ ਚੁਕਾਉਣੇ ਆ ਇਹਨੂੰ ਹਾਂਜੀ ਇੰਸਪੈਕਟਰ ਸਾਹਿਬ ਢਿੱਲੋਂ ਬੋਲ ਰਿਹਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਾਡੇ ਕਾਲਜ 'ਚ ਇੱਕ ਮੁੰਡਾ ਚਿੱਟਾ ਲਈ ਫਿਰਦਾ ਆ ਕਰਿਓ ਨਾ ਚੈੱਕ ਗੱਡੀ ਮਾੜੀ ਜੀ ਆ ਕੇ ਓਕੇ ਜੀ ਓਕੇ ਲੈ ਬਈ ਹੁਣ ਪਾਉਣਗੇ ਰਾਂਝੇ ਨੂੰ ਪਟਿਆਲੀ ਮਸ਼ੀਨ ਥੱਲੇ ਲਓ ਵੀ ਮਿੱਤਰੋ ਚਲੋ ਦੇਖੀਏ ਨਜ਼ਾਰਾ ਆਪਾਂ ਵੀ ਰਾਂਝਾ ਤਾਂ ਖਾਊ ਹੁਣ ਜੇਲ੍ਹ ਦੀਆਂ ਰੋਟੀਆਂ ਆ ਮਿਲਿਆ ਜਨਾਬ ਇਹਨਾਂ ਦੀ ਗੱਡੀ ਚੋਂ ਪੜਨਾ ਕਾਲਜਾਂ ਚ ਵੇਚਣੇ ਚਿੱਟੇ ਚੱਕ ਲੋ ਇਹਨਾਂ ਨੂੰ ਕੀ ਗੱਲ ਕੱਲਾ ਜਾਂ ਬੈਠਾ ਗਾ ਯਾਰ ਕੁਛ ਨਹੀਂ ਯਾਰ ਮੂਡ ਨਹੀਂ ਠੀਕ ਫੇਰ ਵੀ ਦੱਸ ਮਾਗ ਨਾ ਖਾ ਅਮਰਿੰਦਰ ਕੀ ਕੀਤਾ ਯਾਰ ਕਿਉਂ ਨਾ ਫਿਰਤੀ ਆ ਉਸ ਦੀ ਗੱਡੀ ਰੁਲੀ ਜਾਂਦੀ ਆ ਗੱਲ ਕੀ ਹੋਈ ਆ ਜਾ ਯਾਰ ਦੋਨੋਂ ਮੈਂ ਫੇਰ ਕਾ ਕਰਦਾ ਗੱਲ ਇਹ ਨਾ ਸਵਾ ਪੜਿਆ ਜਾ ਬਈ ਪੁਲਿਸ ਨੂੰ ਮੈਂ ਆਪੇ ਸਾਹਮਣੇ ਕਿੱਦਾਂ ਲੰਘਦਿਆ ਦਿਨ ਕਿਉਂ ਵੀ ਮੰਨਿਆ ਹਾਂ ਬਈ ਨਾਲੇ ਰਾਂਝੇ ਬਿਨਾਂ ਹੀਰ ਦਾ ਦਿਲ ਕਿਵੇਂ ਲੱਗੂ ਸਾਰੀ ਉਮਰ ਰੋ ਕੇ ਨਗਾਤੀ ਹੁਣ ਇਹਨੇ ਤਾਂ ਤੂੰ ਤਾਂ ਸਾਰਾ ਸਾਲ ਕਾਲਜ ਇੱਦਾਂ ਹੀ ਲੰਘਾ ਦੇਗੀ ਨਜ਼ਾਰੇ ਤਾਂ ਅਸੀਂ ਲੁੱਟੇ ਆ ਤੇ ਅਸੀਂ ਲੁੱਟਣੇ ਆ ਸਾਰਾ ਸਾਲ ਐਂ ਹੀ ਯਾਦਾਂ ਵਿੱਚ ਕਰੋ ਜੀ ਖੋਲ ਕੇ ਪੜ੍ਹਾਈਆਂ ਓ ਬਾਈ ਨਾਲੇ ਨੂੰ ਗਾਣਾ ਸੁਣਾਓ ਮੇਰਾ ਚਿੱਤ ਨਹੀਂ ਪੜ੍ਹਾਈ ਵਿੱਚ ਲੱਗਦਾ ਵੇ ਅੱਖਰਾਂ 'ਚ ਤੂੰ ਦਿਸਦਾ
हेलो मान, हाँ मैं तेरा फोन ट्राई कर रहा सी, नंबर नहीं लग रहा सी यार तेरा। यार मैं नहीं जानता उस कुड़ी नू, उन्हें मेरे तो लिफ्ट मंगी, मैं उन्हें कॉलेज ड्रॉप करता। ड्रग्स रखे उन्हें गड्डी च? इश्क जुदाइयां सजना पाइयां, इश्क जुदाइयां सजना पाइयां, इश्क जुदाइयां सजना पाइयां, इश्क जुदाइयां सजना पाइयां। नैना विचों चो चो हंजू, चो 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 हंजू, चिम चिम चढ़िया लाइया, इश्क जुदाइयां सजना पाइयां, इश्क जुदाइयां सजना। शीशा टूटे कड़ कड़ होवे, चूरो चूरी होया, मर जाना जदे दिल टूटिया, कल्या बैके रोया। ओ शीशा टूटे कड़ कड़ होवे, चूरो चूरी होया, मर जाना जदे दिल टूटिया, कल्या बैके रोया। सज्जन झूठे वादे झूठे, वादे झूठे करके बेवफाइयां, इश्क जुदाइयां सजना पाइयां, इश्क जुदाइयां सजना पाइयां, इश्क जुदाइयां सजना। की करा हूं मैं, किधर नू जावां? डर मत बंद करना आए तेरी दीद ले, डर मत बंद करना आए तेरी दीद ले, आए हाँ डर ते तेरे होने करीब ले, डर मत बंद करना आए तेरी दीद ले, ओ डर मत बंद करना आए तेरी दीद ले। पलका उठा के देखो आंखों में समाया, पलका उठा के देखो आंखों में समाया, पलका उठा के देखो आंखों में समाया,
ਚਾਦਰ ਬਾਕੀ ਹੈ ਮੇਰੇ ਗਰੀਬ ਲਈ ਆਏ ਹਾਂ ਦਰ ਤੇ ਤੇਰੇ ਹਾਣੇ ਗਰੀਬ ਲਈ ਦਰ ਮਤ ਬੰਦ ਕਰਨਾ ਆਏ ਤੇਰੀ ਦੀਦ ਲਈ ਮਤ ਬੰਦ ਕਰਨਾ ਆਏ ਤੇਰੀ ਦੀਦ ਲਈ ਤੇਰੇ ਦੀਦਾਰ ਲਈ ਦਰ ਦਰ ਪਟੀਕਾ ਸੋਹਣਾ ਮੁਖ ਦੇਖ ਕੇ ਮਸਾ ਮਣ ਅਟਕਾ ਮੇਰੇ ਨਸੀਬ ਲਈ ਆਏ ਹਾਂ ਦਰ ਤੇ ਤੇਰੇ ਹਾਣੇ ਕਰੀਬ ਲਈ ਦਰ ਮਤ ਬੰਦ ਕਰਨਾ ਆਏ ਤੇਰੀ ਦੀਦ ਲਈ ਦਰ ਮਤ ਬੰਦ ਕਰਨਾ ਆਏ ਤੇਰੀ ਦੀਦ ਲਈ ਕੀ ਗੱਲ ਆ ਬੱਚਾ ਤੂੰ ਕਿਉਂ ਰੋ ਰਿਹਾ ਮੈਂ ਆਪਦੀ ਜ਼ਿੰਦਗੀ ਤੋਂ ਬਹੁਤ ਦੁਖੀ ਹਾਂ ਬਾਬਾ ਜੀ ਮੈਂ ਅੱਕ ਚੁੱਕਾਂ ਬਾਬਾ ਜੀ ਆ ਝੂਠੀ ਦੁਨੀਆ ਤੋਂ ਮੈਨੂੰ ਆਪਦੇ ਚਰਨਾਂ ਦੇ ਨਾਲ ਜੋੜ ਲਓ ਬੱਚਾ ਤੂੰ ਕਿਸੇ ਚੰਗੇ ਖਾਨਦਾਨ ਦਾ ਪੁੱਤਰ ਲੱਗਦਾ ਹੈ ਕੀ ਗੱਲ ਤੇਰੇ ਮਾਂ ਬਾਪ ਨਹੀਂ ਨਹੀਂ ਬਾਬਾ ਜੀ ਏਦਾਂ ਦੀ ਕੋਈ ਗੱਲ ਨਹੀਂ ਬਸ ਆ ਜ਼ਿੰਦਗੀ ਦੇ ਪਲਾਂ ਤੋਂ ਮਾੜਾ ਅੱਕ ਚੁੱਕਾ ਮੇਰਾ ਬੱਚਾ ਤੂੰ ਆਪਣੇ ਮਾਂ ਬਾਪ ਦੀ ਸੇਵਾ ਕਰ ਬਸ ਆਪਣੇ ਮਾਂ ਬਾਪ ਦੀ ਸੇਵਾ ਕਰਨ ਦੇ ਨਾਲ ਹੀ ਤੇਰਾ ਜੀਵਨ ਬਣੇਗਾ ਨਹੀਂ ਬਾਬਾ ਜੀ ਮੈਨੂੰ ਆਪਦੇ ਚਰਨਾਂ ਦੇ ਨਾਲ ਜੋੜ ਲਓ ਗੁਰੂ ਜੀ ਕੌਣ ਵੱਡਾ ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵਲਾਈ ਰੱਬ ਤੋਂ ਵੱਡਾ ਕੌਣ ਜੀ ਵਿਸ਼ਵਾਸ ਤੇ ਵਿਸ਼ਵਾਸ ਤੋਂ ਵੱਡਾ ਸ਼ਰਧਾ ਪੁੱਤਰ ਸ਼ਰਧਾ ਹਾਂ
ਆਪੇ ਚਾਲੇ ਪੈ ਜਾਂਦੇ ਕਾਰਵਾਨਾਂ ਦੇ ਮੋਢੀ ਕਰਦੇ ਕੂਚ ਦੀ ਕਦੋਂ ਤਿਆਰੀ ਹੈ ਕਾਰਵਾਨਾਂ ਦੇ ਮੋਢੀ ਕਰਦੇ ਕੂਚ ਦੀ ਕਦੋਂ ਤਿਆਰੀ ਹੈ ਵਾਹ ਵੀ ਬਿੱਕਰ ਸਿਆ ਨਜ਼ਾਰਾ ਹੀ ਲਿਆ ਤਾ ਕੀ ਬਾਤ ਹੈ ਉਹ ਵਾਹ ਵੀ ਵਾਹ ਤਾਇਆ ਸਿਆ ਕਮਾਲ ਕਰਤੀ ਕਿੱਥੇ ਬੈਠ ਕੇ ਲਈਆ ਇਹ ਲੈਣਾ ਪਿੰਡ ਦਾ ਮਾਹੌਲ ਹੀ ਵਿਗੜਿਆ ਪਿਆ ਉੱਪਰ ਕੀ ਹੋਇਆ ਐਵੇਂ ਕਿਸੇ ਦੀ ਧੀ ਭੈਣ ਤੇ ਇੱਕੜ ਨਹੀਂ ਸਿੱਟੀ ਦਾ ਉੱਪਰ ਗੱਲ ਕੀ ਆ ਗੱਲ ਕੀ ਹੋਣੀ ਸੀ ਆ ਆਪਣੇ ਪਿੰਡ ਵਾਲਾ ਵੱਡਾ ਸਰਦਾਰ ਬਣਿਆ ਫਿਰਦਾ ਨਿਰਭੈ ਸਿੰਘ ਰੁਲ ਗਈ ਨਾ ਸਰਦਾਰੀ ਦੱਸੇਗਾ ਵੀ ਸਾਨੂੰ ਨੀ ਕਿਸੇ ਵੀ ਗੱਲ ਦਾ ਪਤਾ ਨਾ ਤੈਨੂੰ ਨੀ ਪਤਾ ਨਹੀਂ ਪਤਾ ਆਪਣੇ ਪਿੰਡ ਵਾਲੇ ਸਾਧ ਨਾਲ ਪਰ ਆਪਾਂ ਕੀ ਲੈਣਾ ਸਿਆਣੀ ਗੱਲ ਹੈ ਗੁਰਮੇਲ ਸਿੰਘ ਤੇਰੀ ਧੀਆਂ ਦੇ ਡਾਢੇ ਤੋਂ ਮੈਂ ਜੀ ਮਾੜੀ ਜੀ ਗੱਲ ਕਰਨੀ ਸੀਗੀ ਜੀ ਗੱਲਾਂ ਦੋ ਕਰ ਬੈਠ ਇੱਥੇ